हाँ जी भी दोस्तों की हाल चाल है, उम्मीद है सारे वधिया होंगे। मैं हैगा दयाकरन, तुम देख रहे हो दयाकरन ब्लॉग्स। जिमें कि असी ट्रैवल ब्लॉग्स, ऑटोमोबाइल के ब्लॉग्स बहुत सारे अपने चैनल पर थोड़े वास्ते पाते रहने इनफॉर्मेशनल, कि थोड़ा पता लगता रहे कि बंदा की काम करता है, किमें का काम करता है। लुधियाने के अजक बहुत सारा डिमांड है, जिदा सीट कवर हो गए, मैटिंग्स हो गई, कोई पैनल्स हो गए, कई कुछ जो जरूरी हो गया। बड़े की हाल चाल है? वधिया जी, वधिया, ठीक ठाक। हाँ जी, हाँ जी। बहुत पुराने बंदे ने भाई लुधियाने के, वैसे मतलब कि तुम बहुत सारे लोग भाई को जानते भी हो, बहुत सारे लोग नाम ना जानते हो, क्योंकि भाई के दो नाम मशहूर ने। तो भाई मैं चाहता थोड़ा जहा मेरे व्यूवर्स को अपने बारे पहले दस दौ कि करते हो, कितने है तो कि ना तुम ज़्यादा फेमस हो। अपना भी जी एन ई कॉलेज को गिल पिंड, ठीक है, ठीक है जी। कुकी पट के नाँ पर आ, पट सीट कवर के नाँ पर दुकान, ठीक है, पट सीट कवर ना दुकान है भाई, तो बाकी वह कुकी भी कहते हैं। ये दो नाम क्यों वैसे? पट अपना गोता, अच्छा, शॉर्ट नेम कुकी, मतलब शॉर्ट नेम भरा प्यार ना बुलाते हैं इस लोग नाम। तो बाकी मैं नंबर बाई के थले पाऊंगा, किसी ने कोई भी काम करवाना हो गड्डी का किसी का भी तुम डिटेल देख सकते हो, ना बहुत सारे अपडेट्स बाई हुई इंस्टाग्राम पर पाँच, तुम उत्थे भी देख सकते हो। जस्ट इनफॉर्मेशन ब्लॉग है कि इदा इदा का काम बाई हुई करते हैं, तुम करवा सकते हो। टाइम जोड़ा दूर नेड़े बंद जो पुछ के आन, क्योंकि बाई को काम बहुत ज़्यादा होंगे, कई बार भी होंगे, इस करके थोड़ा टाइम वेस्ट ना हो, तुम कॉल कर लो। तो पर भाई वैसे आप थोड़ा स्टार्टिंग दस दिए भी आप कि काम कर लेने। एक तो स्टेयरिंग रैपिंग हो गया जी, डैशबोर्ड हो गया, एयरबैग रैपिंग हो गया, ठीक है, ते गड्डियां दे लग्जरी कर दी छत्तां दा आल ओवर ही आल सारा ही हो जांदा। तो दिखाउणे वी आ जी भाई, अहीं नाल नाल बाकी तुहानूं डिटेल भी दिंदे आ, जो आपां करदे शुरू। ये बाई दी वैसे दुकान है, ठीक है, छोटी जी दुकान है, पर इह कि काम सारा इत्थे ही हुंदा है, वर्कशॉप इहनूं आपां कह सकदे। ते दोस्तो हुण तुहानूं करदे आं असीं गड्डियां दिखाउणे जिहड़ी बाई ने कीतियां होईआं ने, किदां किदां दा काम हो जांदा है। ते पट भाई आओ फिर दस्सो इहदे च की की कीता होया। नोवा भाई क्रिस्टा, जिहड़ी कि क्रिस्टा लवर्स ने, इहदे आ डोर पैड करिआ वीरे। ये डोर पैर वैसे मैं दसो भी जो आप कपड़ा वगैरह यूज करते हैं, केड़ा करते हैं वैसे अजकल की चल रहा है? ये लैदराइज है वीरे। अच्छा, लैदराइज ओरिजिनल लैदर है कि मिक्स होती है? मिक्स है जी, मिक्स होती है। ओरिजिनल भी हो जाती है, कस्टमर की डिमांड है जी, कस्टमर डिमांड जो भी डिमांड करता कस्टमर उस हिसाब से दे दीजिए भाई। तुम देख सकते हो कि एग्जैक्ट पैनल उदा का उदा ही हो गया जिदा का यह होंगे, ठीक है, बहुत वधिया चीज़ एक मैंने लगी, क्योंकि अजकल इसका ट्रेंड भी है। डैशबोर्ड देखो करा पूरा प्रॉपर रैप, ओहो ये भी सारा रैप करा देखो भाई। आह चीज़ तुम एक नवी देख सकते हो, जी कि मार्केट के अजे नहीं आई हुई, बहुत घट लोग ही करते हैं, पर बाई हुई इन प्रोफेसनली करते हैं। सारा डैशबोर्ड जो है लैदर रैप्ड हो जाता है, किडे सोहने तरीके का होया हुआ देख सकते हो। तो पट भाई हरेक गड्डी का हो जाता वैसे? हाँ जी, तकरीबन हर गड्डी का हो जाता। तो एक मैं चाहना वा कि थोड़ा थोड़ा आइडिया भी दिता जाए ना, ठीक है, हम मान लो इधर डैशबोर्ड है, हाँ, ठीक है, अला डैशबोर्ड भी करवा हो भी कर दें। हाँ जी, हाँ जी। तो यदा फिर भाई कि टाइम लगता है वैसे? दो तो तीन दिन होंगे भाई, दो तो तीन दिन लग जाते हैं। तो यदा की प्राइजिंग कॉस्ट कि आँदी है वैसे? 4000 तो लैके 10-12000, 15000 मटीरियल डिपेंड करता है। इसकी गारंटी वारंटी भी होती है कोई? खराब ही नहीं होता। अच्छा, खराब ही नहीं होता, ठीक है। वो भाई जी प्राइसिंग का डिफरेंस है ना, वो क्यों आता कि लैदर की क्वालिटी तुम कि यूज करवा रहे हो, तो इस कलर वगैरह कोई भी लग जाता है? बट भाई हाँ जी, हाँ जी, कोई भी लग जाता है, कस्टमर की चॉइस नाल, ठीक है। इधर सीट कवर्स भी ये पाए हैं? हाँ जी, भाई ये तुसी देख सकते हो किड्डे वधिया सीट कवर्स ने, प्रॉपर फिटिंग दे नाल है, ठीक है, इच कोई लाइक वो चीज़ नहीं हैगी। इनू बकेट फिटिंग भी कह दिंदे आपां पड़ भाई? हाँ जी, ये बकेट फिटिंग है जी, ओरिजिनल कंपनी वाली, कंपनी इहदा स्टीयरिंग दा भी तुसी मैसेज कीता है? ये भाई तुसी देख सकते हो स्टीयरिंग भी बाई होना सारा ही लाइक ये लैदर रैप्ड करया होया। यह बहुत अजकल ट्रेंड च चीज़ है, हरेक गड्डिया तुसी करवा सकते हो। मेन इहदी स्टिचिंग दा काम हुंदा जिथों कि इहदी क्वालिटी ते इहदी प्राइसिंग दी भी डिसाइडिंग हुंदी है, ते इस करके बहुत साफ होया होया। ते भट भी जिदां इहदा स्टीयरिंग जे किसी ने कल्ला करवाना होवे इह किन्ने कदा हुंदा? 1500 च हो जांदा। ते इह किन्ना टाइम लैंदा? डेढ़ घंटा लगता है। बाकी तो पिछों भी थोड़ा भाई गड्डी दिखा दें, अभी पिछों भी देख सकते हो, भी सारा बाई होना ने पिछों सेम इंटीरियर टैन इहदे नाल कीता होया, ब्लैक दे नाल, ब्लैक का सारा टैन इंटीरियर किया हुआ, बहुत ही सोहना काम होया हुआ गड्डी का, जिहड़ा कि बाकी तुसी देख सकते हो क्वालिटी थोड़े हिसाब से मैटर करती है। पिछे बैक सीट्स तक इहदियां हुई हुई ने भाई, ये बहुत सोहनी है। एक्स्ट्रा सैट ही लाई हुई है? अच्छा, तो एक्स्ट्रा लाई हुई है, क्या बात है, बाहर रखे सीट भी यूज हो जाती है। अच्छा, आर्म रेस्ट ग्लास वैसे ये वो चीज़ होंगी नहीं है ना? ये होंगी नहीं, ये होंगी नहीं। तो पर भी गल दस जी, नोवा है, आप सीट कवर्स तो किया हुआ डैशबोर्ड है ना, ये सारी गड्डी को कितना टाइम लग गया? 4-5 दिन का टाइम, 4-5 दिन का। तो ये लाइक की कॉस्टिंग आइडिया एक आदि आ गई? कॉस्ट 32000 रुपया जी, 32000 रुपया, ठीक है। तो भाई ये बहुत सोहना ये जो है, बाकी अगले बने साढ़े को आ गई क्रेटा, आ गई क्रेटा जी की बहुत ट्रेंड के बच्चे गड्डी के वैसे मिलती नहीं पाई। ये पट भाई की किया? सीट कवर कर। अच्छा, कल सीट कवर कर भाई, सीट कवर भी तुम देख सकते हो भी कि लैदर है, मतलब कुछ होर लगता है मैं? नापा जी, ये नापा लैदर, वो भी आप यूज करते हैं। हाँ जी,
ਇਹਨਾਂ ਲੈਦਰਸ ਦੇ ਵਿੱਚ ਕੀ ਫਰਕ ਹੁੰਦਾ ਵੈਸੇ ਤਾਂ ਤੁਸੀਂ ਤਾਂ ਐਕਸਪਰਟ ਹੋ ਨਾਪਾ ਲੈਦਰ ਇਹ ਆ ਵੀ ਪਲੇਨ ਚ ਹੁੰਦਾ ਜਿਹੜਾ ਲੈਮੀਨੇਸ਼ਨ ਹੁੰਦਾ ਥੋੜਾ ਜਿਹਾ ਖਰਦਲਾ ਹੁੰਦਾ ਜਿਵੇਂ ਉਹ ਚ ਡਿਜ਼ਾਈਨ ਬਣਿਆ ਦਾ ਰੇਸ਼ਾ ਹੁੰਦਾ ਇਹ ਪਲੇਨ ਆ ਇਹ ਪਲੇਨ ਅੱਛਾ ਤੇ ਬਾਕੀ ਇਹਦੀ ਕੋਈ ਕਿਦਾਂ ਹੁੰਦਾ ਪੇਟ ਚ ਗਰਮੀ ਆਉਂਦੀ ਆ ਜਾਂ ਕੁਝ ਆਉਂਦੀ ਉਦਾਂ ਦਾ ਕੁਝ ਨਹੀਂ ਨਾਰਮਲ ਸਭ ਕੁਝ ਨਾਰਮਲ ਸਭ ਕੁਝ ਹੈਗਾ ਇਹ ਵਧੀਆ ਕੁਆਲਿਟੀ ਆ ਨਾ ਇਸ ਕਰਕੇ ਨਹੀਂ ਹੈ ਜੀ ਠੀਕ ਇਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਫਾਈਨ ਕੁਆਲਿਟੀ ਆ ਇਹ ਪਲੇਨ ਇਹਦੇ ਵਿੱਚ ਵੀ ਲਾਈਕ ਪ੍ਰੋਪਰ ਸਟਿਚਿੰਗ ਵਾਲੇ ਆ ਪ੍ਰੋਪਰ ਸਟਿਚਿੰਗ ਹੈਗੀ ਆ ਸਾਰਾ ਕੁਝ ਹੈਗਾ ਪਲੱਸ ਆਰਮ ਰੈਸਟ ਵੀ ਜਿਹੜਾ ਉਹ ਬਾਈ ਨੇ ਲੈਦਰ ਰੈਪ ਕੀਤਾ ਹੋਇਆ ਠੀਕ ਹੈ ਇਹ ਵੀ ਤੁਸੀਂ ਦੇਖ ਸਕਦੇ ਹੋ ਸਟੀਅਰਿੰਗ ਇਹਦਾ ਵੀ ਬਾਈ ਨੇ ਕੀਤਾ ਹੋਇਆ ਸਾਰਾ ਇਹ ਇੱਕ ਬਹੁਤ ਟ੍ਰੈਂਡ 'ਚ ਚੀਜ਼ ਹੈ ਬਹੁਤ ਸੋਹਣਾ ਵੀ ਲੱਗਦਾ ਇਹਦੇ ਵਿੱਚ ਇੱਕ ਐਕਸਟਰਾ ਚੀਜ਼ ਪੈਂਦੀ ਹੁੰਦੀ ਹੈ ਬਟ ਬਈ ਉਹ ਵੀ ਪਾ ਦਿੰਦੇ ਆ ਆਪਾਂ ਜਿੱਦਾਂ ਕਿ ਇੱਕ ਉਹਨੂੰ ਕਹਿ ਦਿੰਦੇ ਆ ਡਿਜ਼ਾਈਨ ਡਿਜ਼ਾਈਨ ਜਿਹਾ ਹਾਂ ਕਹਿ ਜਾਂਦਾ ਜੀ ਉਹ ਕਸਟਮਰ ਦੀ ਡਿਮਾਂਡ ਨਾਲ ਹੀ ਆ ਜੋ ਵੀ ਡਿਮਾਂਡ ਨਾਲ ਹੀ ਠੀਕ ਹੈ ਜਿੱਦਾਂ ਕਸਟਮਰ ਜੋ ਕਹਿੰਦਾ ਉਸ ਦੇ ਹਿਸਾਬ ਨਾਲ ਠੀਕ ਹੈ ਇਹਦਾ ਨਹੀਂ ਆਪਾਂ ਲੈਦਰ ਕੀਤਾ ਨਾ ਇਹ ਨਹੀਂ ਜੀ ਨਹੀਂ ਇਹ ਓਰੀਜਨਲ ਹੀ ਆ ਇਹਦਾ ਵੀ ਹੋ ਜਾਂਦਾ ਵੈਸੇ ਨਹੀਂ ਇਹਦਾ ਨਹੀਂ ਹੋਣਾ ਇਹਦਾ ਪੇਂਟ ਹੋ ਸਕਦਾ ਪੇਂਟ ਹੋ ਸਕਦਾ ਇੰਟੀਰੀਅਰ ਚੇਂਜ ਕਰਦੇ ਆ ਜਾਂ ਕੁਝ ਸਮਥਿੰਗ ਪੇਂਟ ਜੋ ਡਿਜ਼ਾਈਨ ਆ ਜਿਵੇਂ ਆ ਚੀਜ਼ਾਂ ਖੁੱਲ ਕੇ ਜੇ ਅਗਲਾ ਕਸਟਮਰ ਚੇਂਜ ਕਰਨੀ ਚਾਹੁੰਦਾ ਪੇਂਟ ਹੋ ਜੂਗਾ ਵਾਈਟ ਦੀ ਜਗ੍ਹਾ ਤੇ ਕੋਈ ਪੇਂਟ ਆਪਾਂ ਯੂਜ਼ ਕਰਦੇ ਉਹ ਵੀ ਆਪਾਂ ਕਰਦੇ ਆ ਹਾਂਜੀ ਹਾਂਜੀ ਉਹ ਵੀ ਕਰਦੇ ਆ ਠੀਕ ਹੈ ਪਿੱਛੋਂ ਵੀ ਬਾਈ ਤੁਹਾਨੂੰ ਗੱਡੀ ਦਿਖਾ ਦਿੰਦੇ ਆ ਅਸੀਂ ਹੁਣ ਬੈਕ ਸਾਈਡ ਦੀ ਸੀਟਸ ਵੀ ਤੁਸੀਂ ਇਹਨਾਂ ਦੇਖ ਸਕਦੇ ਹੋ ਪਿੱਛੋਂ ਵੀ ਇਹ ਬਹੁਤ ਸੋਹਣਾ ਲਾਈਕ ਹੋਇਆ ਹੋਇਆ ਸਾਰੀਆਂ ਸੀਟਾਂ ਤੁਹਾਨੂੰ ਕੰਪਨੀ ਮੇਟਡ ਹੀ ਲੱਗਣਗੀਆਂ ਇਹ ਮਤਲਬ ਕਿ ਇੰਨੀਆਂ ਸਾਫ਼ ਨੇ ਬਟ ਬਈ ਗੱਲ ਕਲੀਅਰ ਕਰਿਓ ਇਹ ਹੁਣ ਕਰੇਟਾ ਇਹਦੇ 'ਚ ਮਲਟੀ ਕਲਰ ਤੁਸੀਂ ਯੂਜ਼ ਕੀਤਾ ਠੀਕ ਹੈ ਇਹਦੀ ਕੋਈ ਕੋਸਟਿੰਗ ਦਾ ਫਰਕ ਵੀ ਪੈਂਦਾ ਨਹੀਂ ਸੇਮ ਆ ਜੀ ਤੇ ਇਹਨੂੰ ਕਿੰਨਾ ਟਾਈਮ ਲੱਗਿਆ ਸੀਟ ਕਵਰ ਪਾਉਣ ਨੂੰ ਇਕੱਲੀ ਨੂੰ 1 ਦਿਨ 'ਚ ਤੇ ਕੀ ਇਹਦੀ ਕੋਸਟਿੰਗ ਆ ਗਈ ਆਈਡੀਆ ਇਹਦੀ 6000 ਰੁਪਏ 6000 ਰੁਪਏ ਠੀਕ ਹੈ ਅਗਲੇ ਬੰਨੇ ਸਾਡੇ ਕਿਹੜੀ ਗੱਡੀ ਆ ਵੀ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਭਾਈ ਇੱਥੇ ਬਾਈ ਹੁਣ ਸਾਡੇ ਕੋਲੇ ਬਲੈਰੋ ਆ ਗਈ ਜੀ ਠੀਕ ਹੈ ਬਲੈਰੋ ਵੀ ਬਹੁਤ ਸਾਰੇ ਬਲੈਰੋ ਲਵਰ ਵੀ ਹੈਗੇ ਇਹਦੇ 'ਚ ਬਟ ਬਾਈ ਕੀ ਕੀਤਾ ਹੋਇਆ ਬਹੁਤ ਕੁਛ ਕੀਤਾ ਲੱਗਦਾ ਸਾਰਾ ਕਰਿਆ ਜੀ ਡੈਸ਼ਬੋਰਡ ਲੈਦਰ ਕਰਿਆ ਪੇਂਟ ਕਰਿਆ ਆ ਵੁਡਨ ਕਰੇ ਨੇ ਪਾਰਟਸ ਸੀਰੀਅਸ ਸਿਸਟਮ ਚੇਂਜ ਕਰਿਆ ਬਾਈ ਤੁਹਾਨੂੰ ਹੌਲੀ ਹੌਲੀ ਦਿਖਾਉਂਦੇ ਆ ਅਸੀਂ ਇਹ ਵਿੰਡੋ ਤੋਂ ਸ਼ੁਰੂ ਕੀਤੇ ਜਾਵੇ ਇਹਦੇ ਗੱਤੇ ਵੀ ਸਾਰੇ ਜਿਹੜੇ ਨੇ ਇਹਦੇ ਸਾਰੇ ਗੱਤੇ ਵੀ ਜਿਹੜੇ ਨੇ ਉਹ ਹੋ ਜਾਂਦੇ ਨੇ ਲਾਈਕ ਇਹਦੇ 'ਚ ਹੋਰ ਡਿਜ਼ਾਈਨਸ ਵੀ ਪੈ ਜਾਂਦੇ ਬਟ ਬਾਈ ਹਾਂਜੀ ਹਾਂਜੀ ਆਲ ਓਵਰ ਜੋ ਮਰਜ਼ੀ ਸਾਰਾ ਪੈ ਜਾਂਦਾ ਇਹ ਕੀ ਪੇਂਟ ਕੀਤਾ ਕਿ ਡਿਪ ਕੋਟ ਕੀਤਾ ਹੈ ਇਹ ਪੇਂਟ ਕਰਿਆ ਜੀ ਅੱਛਾ ਪੇਂਟ ਹੋ ਜਾਂਦਾ ਹਾਂਜੀ ਠੀਕ ਹੈ ਅੰਦਰ ਦੀ ਗੱਲ ਕੀਤੀ ਹੈ ਬਾਈ ਜਿਹੜਾ ਸਾਰਾ ਜਿਹੜਾ ਹੈਗਾ ਡੈਸ਼ਬੋਰਡ ਉਹ ਇਹਨਾਂ ਲੈਦਰ ਰੈਪ ਕੀਤਾ ਹੋਇਆ ਤੁਸੀਂ ਇਹ ਵੀ ਦੇਖ ਸਕਦੇ ਹੋ ਅੱਜਕੱਲ ਟ੍ਰੈਂਡ 'ਚ ਆ ਚੀਜ਼ ਇਹ ਸਾਰਾ ਉਹ ਕੀਤਾ ਹੋਇਆ ਇਹ ਸਾਰਾ ਪੇਂਟ ਕਰਿਆ ਹੋਇਆ ਠੀਕ ਹੈ ਇਹਦੇ ਸੀਟ ਕਵਰਸ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਸੀਟ ਕਵਰਸ ਫਰੰਟ ਸੀਟਾਂ ਦੀਆਂ ਚੇਂਜ ਕਰੀਆਂ ਨੋਵਾ ਦੀਆਂ ਲਾਈਆਂ ਨੇ ਪਿੱਛੇ ਵੀ ਨੋਵਾ ਲਾਈ ਹੈ ਅੱਛਾ ਪਿੱਛੇ ਵੀ ਨੋਵਾ ਲਾਈ ਹੈ ਤੇ ਇਹ ਡਿਪਾਰਟ ਬਾਈ ਥੱਲੇ ਇਹਦੇ ਮੈਟਿੰਗ ਮੂਟਿੰਗ ਜੀ ਕੀਤੀ ਹੈ ਇਹ ਵੀ ਕਰ ਦਈਦੀ ਹੈ ਹਾਂਜੀ ਹਾਂਜੀ ਇਹ ਸਾਰਾ ਕੁਝ ਕਰਿਆ ਹੋਇਆ ਸਾਰਾ ਕੁਝ ਕਰਿਆ ਹੋਇਆ ਬਈ ਇਹ ਗੱਡੀ 'ਚ ਬਹੁਤ ਸਾਰਾ ਕੰਮ ਜਿਹੜਾ ਕੀ ਹੋਇਆ ਹੋਇਆ ਛੱਤ ਤੱਕ ਇਹਦੀ ਬਾਈ ਨੇ ਜਿਹੜੀ ਹੈ ਉਹ ਚੇਂਜ ਕੀਤੀ ਹੋਈ ਹੈ ਇਹਦੀ ਛੱਤ ਦੇ ਵਿੱਚ ਵੀ ਬਾਈ ਨੇ ਇੱਕ ਏਸੀ ਦਾ ਲਾਇਆ ਇਹਦੇ 'ਚ ਐਕਸਟਰਾ ਅੱਛਾ ਇਹ ਐਕਸਟਰਾ ਲਾਇਆ ਠੀਕ ਹੈ ਇਹ ਵੀ ਬਾਈ ਤੁਸੀਂ ਦੇਖ ਸਕਦੇ ਕਿਉਂਕਿ ਹਵਾ ਨਹੀਂ ਇੱਥੇ ਏਸੀ ਦੀ ਆਉਂਦੀ ਇਸ ਕਰਕੇ ਇਹ ਵੀ ਚੀਜ਼ ਲੱਗੀ ਹੋਈ ਹੈ ਪਿਛਲੀਆਂ ਸੀਟਸ ਤੱਕ ਬਾਈ ਨੇ ਇਹਦੀਆਂ ਜਿਹੜੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ ਚੇਂਜ ਕੀਤੀਆਂ ਹੋਈਆਂ ਨੇ ਤੇ ਬਹੁਤ ਸੋਹਣੀਆਂ ਇਹ ਵੀ ਤਿਆਰ ਹੋਈਆਂ ਨੇ ਆਮ ਰੈਸਟ ਦੇ ਵਿੱਚ ਸਾਈਡ ਤੋਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਠੀਕ ਹੈ ਉਹ ਵੀ ਲੱਗਿਆ ਹੋਇਆ ਰੂਫ ਸਾਰੀ ਹੋਈ ਹੋਈ ਹੈ ਇਹਦੀ ਇਹ ਕਿਹੜਾ ਲੈਦਰ ਯੂਜ਼ ਕੀਤਾ ਫਿਰ ਬਟ ਬਾਈ ਆਪਾਂ ਇਹ ਆਪਣਾ ਜੀ ਨੋਰਮਲ ਲੈਦਰ ਹੈ ਨੋਰਮਲ ਲੈਦਰ ਹੈ ਇਹਨੂੰ ਕਿੰਨਾ ਕੁ ਟਾਈਮ ਲੱਗਿਆ ਫਿਰ ਸਾਰੀ ਗੱਡੀ ਇਦਾਂ ਕਰਨ 'ਚ ਇਹਨੂੰ ਮਹੀਨਾ ਲੱਗ ਗਿਆ ਜੀ ਮਹੀਨਾ ਲੱਗ ਗਿਆ ਅੱਛਾ ਤੇ ਇਹਦੀ ਕੀ ਕੋਸਟਿੰਗ ਆ ਗਈ ਇਹਦੀ ਕੋਸਟਿੰਗ 95000 ਰੁਪਏ ਲੱਗ ਗਿਆ 95 ਲੱਗ ਗਿਆ ਸਾਰਾ ਪੇਂਟ ਪੂੰਟ ਕਰਕੇ ਸ਼ਾਸ਼ੁੱਧ ਕਰਕੇ ਸਾਰਾ ਕੁਝ ਸਾਰਾ ਜੁਗਾੜ ਕਰਕੇ ਜੋ ਕਰਿਆ ਸਾਰਾ 95000 ਲੱਗ ਗਿਆ ਬਾਕੀ ਬਾਈ ਇਹ ਬਹੁਤ ਸੋਹਣਾ ਇਹ ਵੀ ਕੰਮ ਹੋਇਆ ਹੋਇਆ ਤੁਸੀਂ ਉਹ ਵੀ ਬਾਈ ਨਾਲ ਵੀ ਲੈਦਰ ਕਰਿਆ ਉਹ ਮੈਂ ਦੇਖ ਲਿਆ ਜੀ ਹਾਂਜੀ ਇੱਕ ਆ ਪਾਰਟਸ ਲੈਦਰ ਠੀਕ ਕਰੇ ਬਾਈ ਇਹ ਸਾਰੀਆਂ ਗੱਡੀਆਂ ਸਪੈਸ਼ਲ ਤੁਹਾਨੂੰ ਦਿਖਾਉਣ ਵਾਸਤੇ ਮੰਗਾਈਆਂ ਸੀ ਵੀ ਕਿਹੜੀ ਗੱਡੀ ਦਾ ਕੀ ਕੰਮ ਹੋਇਆ ਇਸ ਕਰਕੇ ਤੁਹਾਨੂੰ ਪਤਾ ਲੱਗ ਜਾਏ ਜਸਟ ਆਈਡੀਆ ਕਿ ਬਾਈ ਕਿੱਦਾਂ ਦਾ ਕੰਮ ਕਰਦਾ ਕਿਉਂਕਿ ਬਾਈ ਦਾ ਸ਼ੋਰੂਮ ਨਹੀਂ ਹੈਗਾ ਤੇ ਜਸਟ ਤੁਹਾਡਾ ਮੇਰਾ ਪਿਆਰ ਹੈ ਇਹਦੇ ਵਿੱਚ ਵੀ ਪਟ ਬਈ ਵਾਵਾ ਕੁਝ ਕੀਤਾ ਲੱਗਦਾ ਇਹਦੇ 'ਚ ਸੀਟ ਕਵਰ ਪਾਇਆ ਜੀ ਆ ਜੁਗਾੜ ਕਰਿਆ ਛੱਤ ਦੀ ਬਲੈਕ ਕਰੀ ਆ ਅੰਦਰੋਂ ਅੱਛਾ ਠੀਕ ਆ ਜੀ ਡੈਸ਼ਬੋਰਡ ਕਰਿਆ ਸਟੀਅਰਿੰਗ ਰੈਪ ਕਰਿਆ ਮਤਲਬ ਕਾਫੀ ਕੁਝ ਕਰਿਆ ਇਹਦੇ 'ਚ ਬਾਈ ਸਾਈਡਾਂ ਸ਼ੁਰੂ ਕੀਤਾ ਜਾਵੇ ਤੇ ਗੱਤੇ ਜਿਹੜੇ ਨੇ ਇਹਦੇ ਬਾਈ ਨੇ ਉਹ ਵੀ ਰੈੱਡ ਕਰੇ ਨੇ ਠੀਕ ਹੈ ਤੁਸੀਂ ਇਹ ਕਿਸੇ ਕਲਰ ਦੇ ਵੀ ਕਰਵਾ ਸਕਦੇ ਹੋ ਇਹ 'ਚ ਕੋਈ ਇਸ਼ੂ ਨਹੀਂ ਇਹਦਾ ਜਿਹੜਾ ਡੈਸ਼ਬੋਰਡ ਆ ਬਾਈ ਨੇ ਉਹ ਵੀ ਇਹਦਾ ਲੈਦਰ ਰੈਪ ਕਰਿਆ ਕਲਰ ਜਿਹੜਾ ਬਟ ਬਾਈ ਉਹ ਹਰੇਕ ਆਪਣੀ ਮਰਜ਼ੀ ਨਾਲ ਕਰਾਉਂਦਾ ਫਿਰ ਆਪਣੀ ਮਰਜ਼ੀ ਨਾਲ ਠੀਕ ਹੈ ਇਹਦੇ ਸੀਟਸ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸੋਹਣੀਆਂ ਬਾਈ ਨੇ ਸੀਟਸ ਕਵਰ ਇਹਦੇ ਪਾ ਕੇ ਦਿੱਤੇ ਨੇ ਠੀਕ ਹੈ ਥੱਲੇ ਇਹਦੇ ਮੈਟਿੰਗ ਕੀਤੀ ਹੋਈ ਹੈ ਸਾਰੀ ਠੀਕ ਹੈ ਤੇ ਆਮ ਰੈਸਟ ਇਹਦੇ ਵਿੱਚ ਇੱਕ ਬਾਈ ਨੇ ਬਣਾ ਕੇ ਲਾਇਆ ਠੀਕ ਹੈ ਆਉਂਦਾ ਨਹੀਂ ਵੈਸੇ ਠੀਕ ਹੈ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਪਿਛਲੀਆਂ ਸੀਟਸ ਇਹਦੀਆਂ ਸਾਰੀਆਂ ਰੂਫ ਇਹਦੀ ਸਾਰੀ ਬਾਈ ਨੇ ਕੀਤੀ ਹੋਈ ਹੈ ਠੀਕ ਹੈ ਬਲੈਕ ਕਰਤੀ ਤੇ ਇਹ ਸਾਰਾ ਸਟੀਅਰਿੰਗ ਵੀ ਜਿਹੜਾ ਇਹਦਾ ਕੀਤਾ ਹੋਇਆ ਬਾਈ ਨੇ ਠੀਕ ਹੈ ਤੇ ਫਿਰ ਬਾਈ ਇਹਨੂੰ ਕਿੰਨਾ ਕੁ ਟਾਈਮ ਲੱਗਿਆ ਇਹ 3 ਦਿਨ 'ਚ ਹੋ ਗਈ ਜੀ ਇਹ ਸਾਰੀ ਗੱਡੀ 3 ਦਿਨ 'ਚ ਹੋ ਗਈ ਤੇ ਇਹਨੂੰ ਕਿਵੇਂ ਦਾ ਘੱਟ ਟਾਈਮ ਲੱਗਿਆ ਤੇ ਬਲੈਰੋ ਨੂੰ ਜ਼ਿਆਦਾ ਪੇਂਟ ਕਰਕੇ ਲੱਗਿਆ ਬਲੈਰੋ ਨੂੰ ਕੁਛ ਪੇਂਟ ਕਰਕੇ ਆ ਕੁਛ ਮੋਡੀਫਾਈ ਆ ਸੀਟ ਫਿਟਿੰਗ ਵਗੈਰਾ ਵਗੈਰਾ ਕਾਫੀ ਛੱਤ ਹੋ ਗਈ ਏਸੀ ਦੇ
ਭਾਈ ਬਹੁਤ ਬਾਈਕ ਕੋਲੇ ਲਗਜ਼ਰੀ ਲਗਜ਼ਰੀ ਗੱਡੀਆਂ ਦਾ ਕੰਮ ਵੀ ਇੱਥੇ ਹੁੰਦਾ ਠੀਕ ਹੈ ਹੁਣ ਮਰਸਡੀਜ਼ ਹੈਗੀ ਆ ਸਾਰੀਆਂ ਗੱਡੀਆਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਹੌਲੀ ਹੌਲੀ ਠੀਕ ਹੈ ਬਈ ਹੁਣ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ ਅਸੀਂ ਇਹਦੇ 'ਚ ਕੀ ਕੀਤਾ ਹੋਇਆ ਬਟ ਬਾਈ ਫਿਰ ਇਹਦੇ 'ਚ ਕੀ ਕੀਤਾ ਹੈ ਇਹਦੇ 'ਚ ਬ੍ਰਦਰ ਆਪ ਜਿਵੇਂ ਸੈਂਟਰ ਵਾਲਾ ਕੰਸੋਲ ਹੋ ਗਿਆ ਠੀਕ ਹੈ ਜੀ ਇਹ ਚੇਂਜ ਹੋਇਆ ਠੀਕ ਹੈ ਇਹਦਾ ਪੀਸ ਇੱਕ ਪੈਣਾ ਫਟਿਆ ਹੋਇਆ ਪੀਸ ਇੱਦਾਂ ਸੀਟ ਦਾ ਚੇਂਜ ਹੋ ਜਾਂਦਾ ਪੂਰਾ ਪੀਸ ਪਾਉਣ ਦੀ ਲੋੜ ਨਹੀਂ ਪੈਂਦੀ ਕਸਟਮਰ ਜਿਵੇਂ ਅਗਲੇ ਦਾ ਇੱਕ ਪੀਸ ਖਰਾਬ ਹੋ ਜਾਂਦਾ ਨਾ ਕਸਟਮਰ ਪੂਰੀ ਸੀਟ ਪਵਾਉਂਦਾ ਉਹਦੀ ਲੋੜ ਨਹੀਂ ਪੈਂਦੀ ਇਹ ਪੀਸ ਚੇਂਜ ਹੁੰਦਾ ਸੇਮ ਕਲਰ 'ਚ ਇਕੱਲਾ ਹੀ ਚੇਂਜ ਹੋ ਜਾਂਦਾ ਹਾਂਜੀ ਠੀਕ ਹੈ ਠੀਕ ਹੈ ਜੀ ਬਾਕੀ ਜਿਹੜਾ ਇਹਦਾ ਇਲੈਕਟ੍ਰੋਨਿਕ ਕਲਟਰਨਾ ਲਗਜ਼ਰੀ ਕਾਰ ਦਾ ਕਿਸੇ ਦਾ ਵੀ ਆਪਾਂ ਉਹ ਵੀ ਚੇਂਜ ਕਰ ਦਿੰਦੇ ਅੱਛਾ ਉਹ ਵੀ ਕਰ ਦਿੰਦੇ ਹਾਂ ਅੱਛਾ ਠੀਕ ਹੈ ਲਗਜ਼ਰੀ ਚੀਜ਼ਾਂ ਨੂੰ ਵੀ ਬਾਈ ਡੀਲ ਕਰਦੇ ਲਗਜ਼ਰੀ ਚੀਜ਼ ਜਿਵੇਂ ਆਹ ਗੱਡੀ ਦੀ ਰੂਫ ਹੋਊਗੀ ਸਾਰਾ ਕੁਝ ਇਹ ਸਾਰਾ ਆਪਾਂ ਚੇਂਜ ਕਰਦੇ ਹਾਂ ਬਈ ਆਪਣੇ ਕੋਲ ਓਰੀਜਨਲ ਕਲਰ ਸਾਰੇ ਹੈਗੇ ਆ ਸਾਰੇ ਮਿਲ ਜਾਂਦੇ ਸਾਰੀ ਗੱਡੀ ਦੇ ਹਰ ਓਰੀਜਨਲ ਕਲਰ ਹੈਗਾ ਆ ਵੀ ਜੇ ਕਿਸੇ ਨੇ ਕਰਾਉਣਾ ਹੋਵੇ ਤੇ ਇਹ ਵੀ ਚੇਂਜ ਹੋ ਜਾਂਦਾ ਹਾਂਜੀ ਹਾਂਜੀ ਠੀਕ ਹੈ ਕਿਉਂਕਿ ਇਹਦਾ ਬਾਈ ਦੇਖੋ ਤੁਸੀਂ ਪਿੱਛੋਂ ਹੀ ਆਉਂਦਾ ਕੰਪਨੀ 'ਚ ਲੈਦਰ ਰੈਪਡ ਆਉਂਦਾ ਅੱਜ ਕੱਲ੍ਹ ਲੁਜੀਆਂ ਗੱਡੀਆਂ ਲੋਕ ਕਰਾਉਣ ਲੱਗ ਗਏ ਹਾਂਜੀ ਹਾਂਜੀ ਕਿਉਂਕਿ ਇਹ ਬਾਈ ਪਿੱਛੋਂ ਕੰਪਨੀ ਮੇਟਿਡ ਹੈ ਤੇ ਇਸ ਕਰਕੇ ਫਰਕ ਹੈ ਇਹਦੀ ਜਿਹੜੇ ਚਲੋ ਠੀਕ ਹੈ ਇਹਦੀ ਤੇ ਪ੍ਰਾਈਸਿੰਗ ਹੋਰ ਹੋਣੀ ਆ ਫਿਰ ਆਪਣੇ ਬਾਈ ਹਾਂਜੀ ਹਾਂਜੀ ਇਹਦਾ ਫਰਕ ਹੈ ਪ੍ਰਾਈਸਿੰਗ ਇਹਦਾ ਕੰਮ ਤੇ ਡਿਪੈਂਡ ਹੈ ਜੀ ਕੰਮ ਤੇ ਡਿਪੈਂਡ ਆ ਇਸ ਤੋਂ ਬਾਅਦ ਕਿਹੜੀ ਆ ਜਾਂਦੀ ਇਸ ਤੋਂ ਬਾਅਦ ਲਾ ਲਓ ਜੀ ਥਾਰ ਹੈਗੀ ਆ ਥਾਰ ਦਿਖਾ ਦਿੰਦੇ ਹਾਂ ਬਾਈ ਤੁਹਾਨੂੰ ਅਸੀਂ ਤੇ ਇੱਧਰੇ ਥਾਰ ਖੜੀ ਹੈ ਕਿਸੇ ਸ਼ਕੀਨ ਬੰਦੇ ਦੀ ਆ ਲੋਏ ਵੀਲਸ ਵਗੈਰਾ ਇਹਨੂੰ ਬਾਈ ਨੇ ਇਹ ਥਾਰ ਆ ਗਈ ਬਈ ਕਾਫੀ ਕਿਸੇ ਸ਼ਕੀਨ ਬੰਦੇ ਦੀ ਆ ਲੋਏ ਪਾਏ ਹੋਏ ਕਹਿੰਦੇ ਪੰਜਾਬ 'ਚ ਫੇਮਸ ਹੈ ਇਹ ਚੀਜ਼ਾਂ ਤੇ ਥਾਰ ਦੇ ਵਿੱਚ ਬਾਬੇ ਹੁਣ ਆਪਾਂ ਕੀ ਕਹਿੰਦੇ ਇਹ ਕਾਫੀ ਟ੍ਰੈਂਡਿੰਗ ਚੀਜ਼ ਹੈ ਇਹ ਥਾਰ ਦੇ ਵਿੱਚ ਵੀ ਆਪਾਂ ਸਿਰਫ ਆਪਣਾ ਮਿੱਤਰ ਆ ਭਰਾ ਦੀ ਗੱਡੀ ਆ ਇਹਦੇ 'ਚ ਆਪਾਂ 70 ਮੈਟ ਪਾਇਆ ਤੇ ਇੱਕ ਇਹਦੇ 'ਚੋਂ ਗਲਾਸ ਹੋਲਡਰ ਲਾਇਆ ਪਿੱਛੇ ਅੱਛਾ ਜੀ ਹੁਣ ਇਸ ਤੋਂ ਬਾਅਦ ਇਹਦੇ 'ਚ ਸੀਟ ਕਵਰ ਪੈਣੇ ਆ ਇਹਦੀ ਰੂਫ ਦਾ ਕੰਮ ਹੋਣਾ ਕੰਮ ਹੋਣਾ ਤੇ ਇਹਦੀ ਜਿਹੜੀਆਂ ਸੀਟਸ ਨੇ ਅਜੇ ਕੰਪਨੀ ਵਾਲੀਆਂ ਨੇ ਬਾਈ ਕਹਿੰਦੇ ਕਿ ਇਹ ਅਸੀਂ ਪਾਉਣੀਆਂ ਨੇ ਅਜੇ ਹਾਂਜੀ ਅਜੇ ਪਾਉਣੀਆਂ ਨੇ ਠੀਕ ਹੈ ਬਸ ਇਹਦੇ ਮਗਰਲੇ ਬੰਨੇ ਬਾਈ ਨੇ ਇਹ ਬਣਾਏ ਨੇ ਇਹਦੇ ਸਾਈਡ ਹੋਲਡਰਸ ਜਿਹੜੇ ਨੇ ਇਹ ਮਿਲ ਜਾਂਦੇ ਆ ਠੀਕ ਹੈ ਬਾਕੀ ਛੱਤ ਵਗੈਰਾ ਦਾ ਕੰਮ ਇਹਦਾ ਵੀ ਹੋ ਜਾਂਦਾ ਸਾਰਾ ਹਨਾ ਇਹਦਾ ਹੁਣ ਸਾਰਾ ਕੰਮ ਕਰਨਾ ਜੀ ਸੀਟ ਕਵਰ ਪਾਉਣੇ ਆ ਸਟੀਅਰਿੰਗ ਕਵਰ ਸਾਰਾ ਆਲ ਓਵਰ ਕੰਮ ਆਲ ਓਵਰ ਛੱਤ ਦਾ ਸਾਰਾ ਕੰਮ ਆਉਣਾ ਇਹਦਾ ਠੀਕ ਹੈ ਹੁਣ ਇਹ ਸਾਈਡ ਵਾਲੇ ਤੁਸੀਂ ਦਿਖਾਏ ਆ ਇਹ ਕਿੰਨੇ ਕ ਕਾਸਟ ਕਰਦੇ ਆ 7500 ਰੁਪਏ ਦੀ ਆਈਟਮ ਦੋ ਜਿਹੜੇ ਹੁੰਦੇ ਆ ਤਿੰਨ ਸੈੱਟ ਅੱਛਾ ਸੈੱਟ ਹੁੰਦਾ ਠੀਕ ਹੈ ਤੇ ਜਿਹੜੇ ਹੁਣ ਮੰਨ ਲਓ ਇਹਦਾ ਇੰਟੀਰੀਅਰ ਕਿਸੇ ਨੇ ਸੀਟ ਕਵਰ ਵੀ ਕਰਾਉਣੇ ਆ ਸਟੀਅਰਿੰਗ ਵੀ ਕਰਾਉਣਾ ਕਿੰਨਾ ਕੁ ਟਾਈਮ ਲੈਂਦੇ ਹੋ ਇਸ ਚੀਜ਼ ਨੂੰ ਇਹਦਾ ਲਾ ਲਓ ਜੀ ਸੀਟ ਕਵਰ ਹੈਗਾ 3 ਦਿਨ ਦਾ ਕੰਮ 3 ਦਿਨ ਦਾ ਅੰਦਰ ਛੱਤ ਹੋਣੀ ਆ ਇੰਟੀਰੀਅਰ ਸਾਰਾ ਠੀਕ ਹੈ ਦਿਹਾੜੀ ਡੇਢ ਦਿਹਾੜੀ ਉਹ ਲੈ ਜਾਂਦੀ ਆ ਠੀਕ ਹੈ ਸੀਟ ਕਵਰ ਹੋ ਗਏ 3-3.5 ਦਿਨ ਮੰਨ ਕੇ ਲੈ ਕਿੰਨਾ ਕੋਸਟ ਆ ਜਾਂਦੀ ਹੈ ਇੱਕ ਅੰਦਾਜ਼ਾ ਕੋਸਟ ਇਹਦੇ 'ਚ ਆਉਣੀ ਆ ਬ੍ਰਦਰ ਆਪਣੀ ਲਾ ਲਓ ਵੀ 20-30,000 ਦੇ ਵਿੱਚ ਵਿੱਚ ਕੋਸਟ ਆ ਜਾਂਦੀ ਆ ਹੋ ਜਾਂਦੀ ਆ ਠੀਕ ਹੈ ਬਈ ਇਹ ਵੀ ਚੀਜ਼ ਬਾਈ ਤੁਹਾਨੂੰ ਬਾਈ ਨੇ ਕਲੀਅਰ ਕਰਤੀ ਬਾਕੀ ਚਲੋ ਹੌਲੀ ਹੌਲੀ ਹੈ ਬਾਕੀ ਇਕੱਲੇ ਪਵਾਉਂਦਾ ਕੋਈ ਮੈਟ ਇਕੱਲੇ ਰਖਾਉਂਦਾ ਹਰ ਬੰਦੇ ਦੀ ਆਪੋ ਆਪਣੀ ਡਿਮਾਂਡ ਆ ਉਹ ਵੱਖਰਾ ਵੱਖਰਾ ਫਰਕ ਵੱਖਰਾ ਵੱਖਰਾ ਹਿਸਾਬ ਆ ਜਿੱਦਾਂ ਦਾ ਕੰਮ ਆ ਉਦਾਂ ਦੇ ਪੈਸੇ ਠੀਕ ਹੈ ਬਈ ਦੋਸਤੋ ਗੱਡੀਆਂ ਅਸੀਂ ਬਾਹਰ ਲਾਈਆਂ ਸੀ ਕਹਿੰਦੇ ਇੱਥੇ ਬਾਈ ਦਾ ਹੁਣ ਸਟੋਰ ਵੀ ਆ ਤੁਹਾਨੂੰ ਇਹ ਵੀ ਦਿਖਾ ਦਾਂਗੇ ਤੇ ਇਹ ਥਾਰ ਨੂੰ ਬਾਈ ਕੀ ਕਰੀ ਜਾਂਦੇ ਆਪਾਂ ਫਿਰ ਬੜਵੇ ਸੈਮੀ ਹਾਟ ਟੌਪ ਕਰਨੀ ਵੀਰੇ ਅੱਛਾ ਇਹ ਵੀ ਕਰ ਦਿੰਨੇ ਆਪਾਂ ਹਾਂਜੀ ਹਾਂਜੀ ਤਾਂ ਮਤਲਬ ਆਪਾਂ ਐਂਗਲ ਉਂਗਲ ਵੀ ਲਵਾ ਲੈਨੇ ਆ ਸਾਰਾ ਕੁਝ ਵੀਰੇ ਟੋਟਲੀ ਏ ਟੂ ਜ਼ੈਡ ਤੇ ਇਹ ਕਿੰਨੀ ਕੁ ਕਾਸਟ ਕਰਦੀ ਆ ਫਿਰ ਸੈਮੀ ਹਾਟ ਟੌਪ ਕਰਨ ਨੂੰ 30-32,000 ਰੁਪਏ ਕਰਦੀ ਹੈ ਸਾਰਾ ਕੁਝ ਪਾ ਕੇ ਕਿੰਨੇ ਕੁ ਦਿਨ ਲੱਗਦੇ ਆ 4-5 ਦਿਨ ਦਾ ਕੰਮ ਹੈ 4-5 ਦਿਨ ਦਾ ਕੰਮ ਠੀਕ ਹੈ ਤੇ ਆ ਜਾਓ ਬਾਈ ਹੁਣ ਅੰਦਰ ਚੱਲਦੇ ਆ ਅੰਦਰ ਦਿਖਾਉਣੇ ਨੇ ਐਗਜ਼ੈਕਟ ਕੰਮ ਜਿੱਥੇ ਸਾਰਾ ਹੁੰਦਾ ਹੈ ਠੀਕ ਹੈ ਅਤੇ ਭੱਟ ਬਾਈ ਨੇ ਖਿਲਾਰਾ ਵਾਹ ਪਾਇਆ ਕਿਉਂਕਿ ਕਾਰੀਗਰਾਂ ਦਾ ਦਿਮਾਗ ਕਿਸੇ ਖਿਲਾਰੇ ਹੀ ਹੁੰਦੇ ਹੀ ਹੈ ਬਾਈ ਕੋਲ ਸਪੈਸ਼ਲ ਮਸ਼ੀਨਾਂ ਲੱਗੀਆਂ ਹੋਈਆਂ ਆਪਦੀਆਂ ਅਤੇ ਬਾਈ ਇੱਥੇ ਹੁਣ ਆਪਾਂ ਜਿੱਦਾਂ ਹੁਣ ਇਹ ਚੀਜ਼ਾਂ ਜਿਹੜੀਆਂ ਨੇ ਇਹ ਲੈਦਰ ਇੱਦਾਂ ਥਨ ਲਿਆਉਂਦੇ ਹੋ ਪੂਰੇ ਤੁਸੀਂ ਫਿਰ ਇਹ ਛੱਤ ਦਾ ਕੱਪੜਾ ਲੱਗਦਾ ਇਹ ਵੀਰੇ ਲਗਜ਼ਰੀ ਕਾਰ ਦੀ ਛੱਤ ਦਾ BM ਦਾ ਕੱਪੜਾ ਹੈ ਅੱਛਾ ਇਹ ਛੱਤ ਚੇਂਜ ਕਰਨ ਵਾਸਤੇ ਜਿਹੜਾ ਕੱਪੜਾ ਹਾਂ ਚੇਂਜ ਕਰ ਮੰਨ ਲਓ ਕਿਸੇ ਨੇ ਫੋਰਚੂਨਰ ਹੁਣ ਮੈਂ ਬਲੈਕ ਕਰਾਈ ਹੋਈ ਆ ਫੋਰਚੂਨਰ ਠੀਕ ਹੈ ਅਤੇ ਜੇ ਕਿਸੇ ਨੇ ਕਰਾਉਣੀ ਹੋਵੇ ਛੱਤ ਤਾਂ ਉਹ ਕਿੰਨੀ ਕੁ ਕਾਸਟ 'ਤੇ ਕਿੰਨਾ ਟਾਈਮ ਲੱਗਦਾ 5,000 ਰੁਪਏ ਦਾ ਕੰਮ ਆ ਵੀਰੇ ਇੱਕ ਦਿਨ 'ਚ ਹੋ ਜਾਂਦਾ ਇੱਕ ਦਿਨ 'ਚ ਹੋ ਜਾਂਦਾ ਠੀਕ ਹੈ ਇਹ ਕਾਹਦੇ ਸੀਟ ਕਵਰ ਬਣ ਰਹੇ ਨੇ ਇਹ ਵੀਰੇ ਫੋਰਚੂਨਰ ਆ ਅੱਛਾ ਫੋਰਚੂਨਰ ਨਵੀਂ ਆ ਜੀ ਪੁਰਾਣੀ ਵਾਲੀ ਇਹ ਪੁਰਾਣੇ ਵਾਲੀ ਆ ਦੇਖੋ ਅੱਛਾ ਇਹ ਕੀ ਕਾਸਟ ਕਰਦਾ ਅਤੇ ਕਿੰਨਾ ਕੁ ਟਾਈਮ ਲੈਂਦੇ ਹੋ ਇਹ 9,500 ਦਾ ਵੀਰੇ ਇੱਕ ਦਿਹਾੜੀ 'ਚ ਪੈ ਜਾਂਦਾ ਇੱਕ ਦਿਹਾੜੀ 'ਚ ਪੈ ਜਾਂਦੇ ਇਹ ਫਿਟਿੰਗ ਵਾਲੇ ਨੇ ਵਿਦਆਊਟ ਫਿਟਿੰਗ ਆ ਓਰੀਜਨਲ ਫਿਟਿੰਗ ਆ ਓਰੀਜਨਲ ਫਿਟਿੰਗ ਸਾਰਾ ਡਿਜ਼ਾਈਨ ਕੰਪਨੀ ਵਾਲਾ ਬਾਈ ਤੁਸੀਂ ਦੇਖਦੇ ਹੋ ਫੋਰਚੂਨਰ ਪ੍ਰਿੰਟ ਵੀ ਬਾਈ ਕਰ ਦਿੰਦੇ ਅਤੇ ਬਹੁਤ ਵਧੀਆ ਠੀਕ ਹੈ ਇਹ ਵੀ ਤਿਆਰ ਹੋਏ ਬਾਕੀ ਕੁਆਲਿਟੀ ਪੈਸੇ ਤੁਹਾਡੀ ਮਰਜ਼ੀ ਦੇ ਉਸ ਹਿਸਾਬ ਨਾਲ ਹੀ ਬਾਈ ਚੀਜ਼ ਤਿਆਰ ਕਰਕੇ ਦੇਊਗਾ ਪਹਿਲਾਂ ਹੀ ਕਲੀਅਰ ਕਰ ਦਿੰਦਾ ਬਾਕੀ ਇਹ ਫੋਰਚੂਨਰ ਸੀਟਾਂ ਨੇ ਹਾਂਜੀ ਅੱਛਾ ਹੁਣ ਤੁਸੀਂ ਕੱਢ ਲੈਣੇ ਹੋ ਸੀਟਾਂ ਪਹਿਲਾਂ ਤਾਂ ਫਿਰ ਗੱਡੀ ਪਾਉਂਦੇ ਹਾਂਜੀ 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 ਕੱਢ ਕੇ ਬਾਹਰ ਸਾਰੀ ਪੂਰੀ ਤਿਆਰ ਕਰਕੇ ਫਿਰ ਕੱਸ ਦਿੰਦੇ ਫਿਰ ਕੱਸ ਦਿੰਦੇ ਠੀਕ ਹੈ ਤੇ ਉਹ ਪੈਨਲ ਜੇ ਨੂੰ ਕੀ ਕੀਤਾ ਹਾ ਇਹ ਬ੍ਰਦਰ ਜੈਗੁਆਰ ਦਾ ਗੱਤਾ ਅੱਛਾ ਇਹ ਗੱਤੇ ਨਾਲ ਫ੍ਰੈਕਚਰ ਹੋ ਗਿਆ ਇੱਥੇ ਅੱਛਾ ਇਹ ਪੀਸ ਤੇ ਲੈਦਰ ਲਾ ਕੇ ਦੁਬਾਰਾ ਇਹ ਇਦਾਂ ਬਣਨਾ ਸੇਮ ਹੋ ਜਾਊਗਾ ਜਿੱਦਾਂ ਲਾਈਕ ਇਹ ਵੀ ਲੈਦਰ ਲੱਗੀ ਹਾਂਜੀ ਹਾਂਜੀ ਲੈਦਰ ਲੱਗੀ ਠੀਕ ਹੈ ਸੇਮ ਹੈ ਇਹੀ ਕੁਆਲਿਟੀ ਦਾ ਸੇਮ ਇਦਾਂ ਹੀ ਬਣਨਾ ਦੇ ਆ ਮੇਰੇ ਸਾਹਮਣੇ
ਤੇ 25 ਮਿੰਟ ਦਾ ਕੰਮ ਤੇ ਇਹਨੂੰ ਲਾਈਕ ਕੀ ਕਾਸਟਿੰਗ ਹੁੰਦੀ ਹੈ ਇਹਦੀ ਅੰਦਾਜ਼ਾ 500 ਰੁਪਏ ਸਿਰਫ 500 ਰੁਪਏ ਤੇ ਆਪ ਸਟੀਅਰਿੰਗ ਵੀ ਕਰੀ ਜਾਂਦੇ ਇੱਕ ਸੱਚ ਉਹ ਪਿਆ ਹਾਂ ਉਹ ਸਟੀਅਰਿੰਗ ਫੜਿਓ ਤੇ ਬਾਈ ਇਹਨੂੰ ਕਿੰਨਾ ਟਾਈਮ ਲੱਗਦਾ 1 ਘੰਟਾ ਲੱਗਣਾ ਵੀ ਇਹਨੂੰ ਇਹਨੂੰ 1 ਘੰਟਾ ਬਾਈ ਸਟੀਅਰਿੰਗ ਉਸੇ ਸਟੀਅਰਿੰਗ ਦੇ ਉੱਤੇ ਬਾਈ ਉਹਨਾਂ ਨੇ ਨਵਾਂ ਜਿਹੜਾ ਲੈਦਰ ਚਾੜ ਦੇਣਾ ਇਦਾਂ ਕਰਕੇ ਤੇ ਇਹਦੀ ਕੀ ਕਾਸਟਿੰਗ ਇਹ 1500 ਰੁਪਏ ਕਿਸੇ ਗੱਡੀ ਦਾ ਵੀ ਹੋ ਜਾਂਦਾ ਹਾਂਜੀ ਕਿਸੇ ਦਾ ਵੀ ਕਰਾ ਲਓ ਇਸ ਕਰਕੇ ਬਾਈ ਇਹ ਸਪੈਸ਼ਲ ਮਸ਼ੀਨਾਂ ਨੇ ਸਾਰਾ ਕੁਝ ਹੋ ਜਾਂਦਾ ਬਾਈ ਕੋਲੇ ਇੱਥੇ ਹੋਰ ਵੀ ਸੀਟਾਂ ਵਗੈਰਾ ਪਈਆਂ ਨੇ ਕੀਤੀਆਂ ਕਰਾਈਆਂ ਸਟੀਅਰਿੰਗ ਇੱਥੇ ਬਹੁਤ ਸਾਰੇ ਬਾਈ ਕੋਲੇ ਪਏ ਨੇ ਇਸ ਕਰਕੇ ਤੁਸੀਂ ਇਹ ਕਰਵਾ ਸਕਦੇ ਹੋ ਤੇ ਦੋਸਤੋ ਇਹ ਸੀਗਾ ਸਾਰਾ ਬਲੌਗ ਜਸਟ ਫੋਰ ਇਨਫੋਰਮੇਸ਼ਨ ਕਿ ਬਾਈ ਹੁਣੀ ਕੀ ਕੰਮ ਕਰਦੇ ਨੇ ਕਿਉਂਕਿ ਇਹ ਸ਼ੋਰੂਮ ਨਹੀਂ ਗਾ ਬਾਈ ਹੁਣੀ ਜਸਟ ਕੰਮ ਕਰਦੇ ਨੇ ਵਰਕਸ਼ਾਪ ਹੈ ਇਸ ਕਰਕੇ ਖਲਾਰਾ ਵੀ ਪਿਆ ਮੈਸ ਵੀ ਪਿਆ ਗੱਡੀਆਂ ਤੁਹਾਡੇ ਲਈ ਮੰਗਾਈਆਂ ਸੀ ਵੀ ਇਦਾਂ ਦਾ ਕੰਮ ਇੱਥੇ ਹੋ ਜਾਂਦਾ ਬਹੁਤ ਹੀ ਜੈਨੂਨ ਜੇ ਪ੍ਰਾਈਸ ਦੇ ਵਿੱਚ ਜਿਹੜੇ ਕਿ ਮਾਰਕੀਟ 'ਚ ਲੋਕ ਲੁੱਟ ਰਹੇ ਨੇ ਅੱਜ ਕੱਲ੍ਹ ਉਹ ਚੀਜ਼ ਨਹੀਂ ਹੁੰਦੀ ਠੀਕ ਹੈ ਇਸ ਕਰਕੇ ਬਹੁਤ ਹੀ ਜਾਇਜ਼ ਜੇ ਪ੍ਰਾਈਸ 'ਚ ਕਿਉਂਕਿ ਇੱਥੇ ਕੋਈ ਕਮਿਸ਼ਨ ਨਹੀਂ ਕਿਸੇ ਦੀ ਹੈਗੀ ਐਗਜ਼ੈਕਟ ਬਾਈ ਹੁਣੀ ਆਪ ਹੀ ਕੰਮ ਕਰਦੇ ਨੇ ਠੀਕ ਹੈ ਬਟ ਬਾਈ ਹੁਣ ਗੱਲ ਇਹ ਕਲੀਅਰ ਕਰਿਓ ਵੈਸੇ ਤੁਸੀਂ ਕਿੰਨੇ ਕੁ ਚਿਰ ਤੋਂ ਇਸ ਲਾਈਨ 'ਚ ਮੈਨੂੰ 19 ਸਾਲ ਹੋ ਗਈ 2003 ਬੱਲੇ ਫਿਰ ਮਤਲਬ ਉਮਰ ਲੰਘ ਚੱਲੀ ਇਸ ਕੰਮ 'ਚ ਫਿਰ ਤੁਸੀਂ ਪੁਰਾਣੀਆਂ ਜਿੱਦਾਂ ਸੁੱਖ ਬਾਈ ਹੁਣੀ ਸਾਡੇ ਬੈਂਸ ਲਵਰ ਵਾਲੇ ਨੇ ਠੀਕ ਹੈ ਉਹਨਾਂ ਦੀਆਂ ਮਸਟਰੀਜ਼ਾਂ ਵਗੈਰਾ ਜਿੱਦਾਂ ਕੰਮ ਹੁੰਦਾ ਉਹ ਵੀ ਕਰਦੇ ਨੇ ਬਹੁਤ ਕਰੀਆਂ ਨੇ ਵੀਰੇ ਬਹੁਤ ਕਰ ਲੈਂਦੇ ਹੋ ਪਹਿਲਾਂ ਫਸਟ ਟਾਈਮ ਸੋਖੀ ਹੁੰਦਾ ਸੀਗਾ ਉਹਦੀ ਫੋਰਡ ਬਾਈ ਕਰੀ ਆ ਠੀਕ ਹੈ ਉਸ ਤੋਂ ਬਾਅਦ ਬੀਟਲ ਠੀਕ ਹੈ ਆਪਣੇ ਮੋਹਣਾ ਭਾਜੀ ਨੇ ਉਹਨਾਂ ਕੋਲ ਬੀਟਲ ਸੀਗੀ ਠੀਕ ਹੈ ਚਿੱਟੇ ਰੰਗ ਦੀ ਉਹ ਵੀ ਕਰੀ ਆ ਬਹੁਤ ਗੱਡੀਆਂ ਤਕਰੀਬਨ ਲੁਧਿਆਣੇ ਦੇ ਵਿੱਚ ਜਿੰਨੀਆਂ ਵਿੰਟੇਜ ਸੀਗੀਆਂ ਹਾਂ 70-80 ਪੈਸੇ ਕਰੀਆਂ ਆਪਾਂ ਕਰੀਆਂ ਨੇ ਕਿਉਂਕਿ ਸੁੱਖ ਬਾਈ ਉਹਨਾਂ ਨੇ ਦੱਸਿਆ ਤੁਹਾਡੇ ਬਾਰੇ ਮੈਨੂੰ ਕਿ ਲਾਈਕ ਕਿਉਂਕਿ ਉਹ ਬੈਂਸ ਲਵਰ ਕਰਕੇ ਪੇਜ ਚਲਾਉਂਦੇ ਬਹੁਤ ਮਸਟਰੀ ਦਾ ਬਾਈ ਉਹਨਾਂ ਕੋ ਹੈਗੀਆਂ ਇਹ ਵੀ ਵੀਰ ਮੇਰੇ ਨਾਲ ਬੈਂਸ ਦੇ ਕਰਕੇ ਹੀ ਜੁੜਿਆ ਜੀ ਜੁੜਿਆ ਸੀ ਕਾਰਾਂ ਕਰਕੇ ਹੀ ਜੁੜਿਆ ਸੀ ਉਦੋਂ ਹੀ ਐਜ਼ ਅ ਬ੍ਰਦਰ ਕਿਉਂਕਿ ਬਾਈ ਨੂੰ ਬਹੁਤ ਸ਼ੌਂਕ ਹੈ ਇਸ ਚੀਜ਼ ਦਾ ਤੇ ਇਸ ਕਰਕੇ ਸੁੱਖ ਬਾਈ ਦਾ ਵੀ ਥੈਂਕ ਯੂ ਕਿ ਉਹਨਾਂ ਨੇ ਸਾਨੂੰ ਏਡਾ ਵਧੀਆ ਇਹ ਮੌਕਾ ਦਿੱਤਾ ਬਾਈ ਨਾਲ ਮਿਲਣ ਵਾਸਤੇ ਤੇ ਬਾਈ ਹੁਣ ਮੇਰੇ ਇੱਕ ਮੁੱਕਦੀ ਗੱਲ ਇਹ ਦੱਸੋ ਪਹਿਲਾਂ ਕਿ ਲਾਈਕ ਜਿਹੜੇ ਦੂਰ ਵਾਲੇ ਬੰਦੇ ਨੇ ਮੰਨ ਲਓ ਕਿਸੇ ਨੇ ਪਠਾਨਕੋਟ ਤੋਂ ਆਉਣਾ ਜਾਂ ਬਠਿੰਡੇੋਂ ਆ ਰਿਹਾ ਤੇ ਉਹਨੂੰ ਅਸੀਂ ਕਿਵੇਂ ਹੈਂਡਲ ਕਰ ਸਕਦੇ ਮੰਨ ਲਓ 1-2 ਦਿਨ ਦਾ ਕੰਮ ਹੈ ਤੇ ਉਹ ਕਿਵੇਂ ਮੁੱਕਦਾ ਵੀਰੇ ਪਹਿਲਾਂ ਜਦੋਂ ਹੁਣ ਬਾਹਰੋਂ ਬੰਦੇ ਨੇ ਉਹਨਾਂ ਇੱਕ ਵਾਰੀ ਕਾਲ ਤੇ ਟਾਈਮ ਸਿਸਟਮ 'ਚ ਹੋ ਜੇ ਨਾ ਫਿਰ ਮੱਚ ਬੈਟਰ ਆ ਪਹਿਲਾਂ ਹੀ ਖਰਾਰਾ ਬਹੁਤ ਹੁੰਦਾ ਫਿਰ ਨਵਾਂ ਕਸਟਮਰ ਸਾਹਮਣਾ ਔਖਾ ਹੁੰਦਾ ਉਹ ਟਾਈਮ ਲੈ ਕੇ ਹੀ ਗੱਲਬਾਤ ਬਣ ਕਰੇ ਠੀਕ ਹੈ ਇਸ ਕਰਕੇ ਬਾਈ ਟਾਈਮ ਲੈ ਕੇ ਜ਼ਰੂਰ ਆਇਓ ਬਾਕੀ ਜਿੱਦਾਂ ਦੀ ਚੀਜ਼ ਲਓਗੇ ਉਦਾਂ ਦੀ ਪ੍ਰਾਈਸ ਹੋਊਗੀ ਇਸ ਕਰਕੇ ਤੁਸੀਂ ਉਹਦੇ ਲਈ ਕਿਸੇ ਨੂੰ ਕੰਪੈਰੀਜ਼ਨ ਤੁਸੀਂ ਕਿਸੇ ਨੂੰ ਲਾਈਕ ਬਲੇਮ ਨਾ ਕਰਿਓ ਕਿ ਇਹ ਮੇਰਾ ਮਾੜਾ ਕੰਮ ਹੋਇਆ ਜਾਂ ਕੁਝ ਵੀ ਹੋਇਆ ਠੀਕ ਹੈ ਇਸ ਕਰਕੇ ਉਹ ਬਾਈ ਹੈ ਤੇ ਬਾਈ ਆਪਾਂ ਆਪਣੀ ਲੋਕੇਸ਼ਨ ਇੱਕ ਨੰਬਰ ਦੁਬਾਰਾ ਬੋਲ ਦਿਓ ਤੇ ਕਿਸ ਨਾਮ ਨਾਲ ਹੈਗੇ ਉਹ ਬੋਲ ਦਿਓ ਆਪਣਾ ਵੀਰੇ GNE ਕਾਲਜ ਦੇ ਕੋਲ ਪੱਟ ਸੀਟ ਕਵਰ ਦੇ ਨਾਮ ਨਾਲ ਆ ਮਰਾਡੋ ਚੌਂਕੀ ਦੇ ਬਿਲਕੁਲ ਆਪੋਜ਼ਿਟ ਠੀਕ ਹੈ ਮੇਰਾ ਨੰਬਰ ਹੈਗਾ 7986786686 ਠੀਕ ਹੈ ਤਾਂ ਆਪਾਂ ਕਿੰਨੇ ਤੋਂ ਕਿੰਨੇ ਅਵੇਲੇਬਲ ਹੁੰਨੇ ਆ ਮੈਂ ਸਵੇਰੇ 9 ਵਜੇ ਤੋਂ ਰਾਤ ਦੇ 8 ਵਜੇ ਤੱਕ ਤੇ ਸੰਡੇ ਵੀ ਖੁੱਲੇ ਹੁੰਨੇ ਆ ਬਿਲਕੁਲ ਓਪਨ ਹੁੰਦੇ ਸੰਡੇ ਵੀ ਖੁੱਲੇ ਨੇ ਇਸ ਕਰਕੇ ਬਾਈ ਤੁਸੀਂ ਕੋਈ ਵੀ ਕੰਮ ਬਾਈ ਕੋਲੋਂ ਕਰਵਾ ਸਕਦੇ ਹੋ ਬਾਈ ਬਹੁਤ ਵਧੀਆ ਲੱਗਿਆ ਠੀਕ ਹੈ ਤੇ ਕੋਈ ਗੱਲ ਨਹੀਂ ਤੇ ਬਾਕੀ ਹੈ ਕਿ ਤੁਹਾਡਾ ਪਿਆਰ ਚਾਹੀਦਾ ਸਾਨੂੰ ਸਪੋਰਟ ਚਾਹੀਦੀ ਹੈ ਕਿਉਂਕਿ ਤੁਸੀਂ ਇਦਾਂ ਦੇ ਬੰਦਿਆਂ ਨੂੰ ਵੀ ਪ੍ਰਮੋਟ ਕਰ ਸਕਦੇ ਹੋ ਕਿਉਂਕਿ ਉਹਨਾਂ ਨੂੰ ਵੀ ਇੱਕ ਹੁੰਦਾ ਕਿ ਤੁਹਾਡੇ ਤੁਸੀਂ ਕੰਮ ਸਾਰੇ ਜਣੇ ਕਰਾਉਂਦੇ ਹੋ ਪਰ ਕਈ ਵਾਰੀ ਟਾਈਮ ਵੀ ਲੱਗ ਜਾਂਦਾ ਇਸ ਕਰਕੇ ਥੋੜਾ ਬਹੁਤ ਉੱਤੇ ਥੱਲੇ ਹੋ ਸਕਦਾ ਤੇ ਥੈਂਕ ਯੂ ਸੋ ਮੱਚ ਫਰ ਮਿਲਦੇ ਹੋਰ ਇਦਾਂ ਨਵੇਂ ਬਲੌਗਸ ਲੈ ਕੇ ਆਪਾਂ ਤੇ ਉਮੀਦ ਹੈ ਕਿ ਤੁਸੀਂ ਇਹ ਵਧੀਆ ਲੱਗਿਆ ਸ਼ੇਅਰ ਵੀ ਕਰ ਦਿਓਗੇ ਤੇ ਮੈਨੂੰ ਜ਼ਰੂਰ ਫੋਲੋ ਕਰ ਲਿਓ ਡੇਲੀ ਅਪਡੇਟਸ ਲਈ ਬਾਈ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ ਦਿਆ ਅੰਡਰਸਕੋਰ ਕਰਨ ਦੇ ਨਾਮ ਦੇ ਉੱਤੇ ਮਿਲਦੇ ਹੋਰ ਇਦਾਂ ਨਵੇਂ ਬਲੌਗਸ ਲੈ ਕੇ ਬਾਏ ਬਾਏ ਟੇਕ ਕੇਅਰ